ਆ ਵੇਖ ਲਓ ਜੀ ਕਿਸੇ ਮਹਾਨ ਮਿਸਤਰੀ ਦਾ ਕੰਮ। ਇਹਨਾਂ ਨੇ ਇੰਜਨ ਕਰਾਇਆ ਸੀ। ਪਹਿਲੇ ਨੰਬਰ 'ਤੇ ਇੱਥੇ ਇੱਕ ਪੱਤੀ ਹੁੰਦੀ ਇੱਧਰ ਸਪੋਰਟ, ਉਹ ਹੈ ਨਹੀਂ, ਨਟ ਹੈ ਨਹੀਂ ਗਾ, ਠੀਕ ਆ। ਆਹ ਦੇਖੋ ਇੱਕ ਦੀ ਠੱਲ ਛੱਡੀ ਹੈ, ਇੱਥੇ ਹੈ ਨਹੀਂ। ਦੂਜੇ ਨੰਬਰ 'ਤੇ ਇਹਦੀਆਂ ਟੈਬਟਾਂ ਬਹੁਤ ਢਿੱਲੀਆਂ ਸੀ, ਚਲੋ ਉਹ ਕਰਤੀ। ਤੀਜੇ ਨੰਬਰ 'ਤੇ ਇੱਥੇ ਵੀ ਨਟ ਹੁੰਦਾ, ਉਹ ਵੀ ਚਲੋ ਉਹ ਵੀ ਛੱਡਿਆ, ਕੋਈ ਗੱਲ ਨਹੀਂ ਲਾਇਆ ਹੋਣਾ। ਹੁਣ ਆਹ ਦੇਖ ਲਓ, ਠੀਕ ਆ। ਇਹ ਵੀ ਚਲੋ ਚੱਲ ਮੰਨ ਲਾ ਵੀ ਟਿਕਿਆ ਹੋਇਆ, ਟੁੱਟ ਗਿਆ ਹੋਣਾ। ਆਹ ਤਾਂ ਜਮਾਂ ਹੀ ਐਂਡ ਆ। ਆਹ ਪੰਪ ਵਾਲੀ ਗਲਾਰੀ ਪੂਰਾ ਚੱਕਰ ਹੁੰਦਾ ਪੂਰਾ। ਹੁਣ ਇਹ ਸਾਰੇ ਇੰਜਣ 'ਚ ਮਗਲੈਲ ਇਹਨੇ ਪਹੁੰਚਾਉਣਾ। ਜੇ ਹੁਣ ਪੰਪ ਵਾਲੀ ਗਲਾਰੀ ਟੁੱਟੀ ਰਹੂਗੀ, ਆਹ ਨਾ ਘੁੰਮੂਗੀ, ਇਹਦੇ ਨਾਲ ਰੱਖ ਕੇ ਘੁੰਮਦੀ ਹੁੰਦੀ ਹੈ ਕਲੱਚ ਦੇ ਨਾਲ, ਨਾ ਚੱਲੂਗੀ ਇਹ। ਮੋਟਰਸਾਈਕਲ ਦਾ ਇੰਜਣ ਹੀ ਜਪਣਾ, ਆਵਾਜ਼ ਹੀ ਕਰਨੀ ਆ। ਆਹ ਹਾਲ ਆ, ਆਹ ਦੇਖ ਲਓ ਤੁਸੀਂ ਹਾਲ ਲੋਕਾਂ ਦੇ। ਬਈ ਨਾ ਕਰਿਆ ਕਰੋ ਇੱਦਾਂ, ਨਾ ਕਰਿਆ ਕਰੋ, ਇੰਨੀ ਮਾੜੀ ਨਾ ਕਰੋ ਲੋਕਾਂ ਨਾਲ। ਨਹੀਂ ਵੱਲਦਾ ਨਾ ਕਰੋ ਕੰਮ, ਦਿਹਾੜੀ ਦਿਹੂੜੀ ਜਾ ਵੜਿਆ ਕਰੋ ਇਹਦੇ ਨਾਲ ਤਾਂ। ਕਿਉਂ ਲੋਕਾਂ ਦਾ ਜਲੂਸ ਕੱਢੀ ਜਾਂਦੇ, ਪੈਸੇ ਖਰਚ ਕਰੀ ਜਾਂਦੇ, ਆ ਜੋ ਗਾਲਾਂ ਲੈਂਦੇ ਨਾਲੇ ਵੱਖਰੀਆਂ। ਮਾੜੇ ਹਾਲ ਲੋਕਾਂ ਦੇ ਮੋਬਾਈਲ ਜਮਾਂ ਗੰਦਾ ਨਿਕਲਿਆ। ਆਹ ਜਿਹੜੀ ਕਾਰਬਨ ਲੱਗੀ ਹੈ ਨਾ ਸਾਰੀ, ਇਹ ਗੰਦ ਇਹਦੇ 'ਚ ਨਿਕਲਿਆ। ਇਹਦੇ ਮਹੀਨਾ ਹੋਇਆ ਇੰਜਨ ਹੋਏ। PS ਮਾਡਲ ਦਾ PS4 ਐਂਡ ਕੀਤੀ ਪਈ ਹੈ ਬਸ। ਏਅਰ ਫਿਲਟਰ ਨਿਕਲਿਆ ਬਹੁਤ ਹੀ ਨਵਾਂ, ਐਂ ਲੱਗਦਾ ਜਿਵੇਂ 100 ਸਾਲ ਪੁਰਾਣਾ ਹੁੰਦਾ। ਸਰਵਿਸ ਕੀਤੀ ਨਵਾਂ ਪਾ ਦਿਓ, ਉਹੀ ਤੁੰਨ ਦਿੰਦੇ ਜਾ ਕੇ। ਪੈਸੇ ਕਸਟਮਰ ਦੇ ਲੱਗਣੇ, ਉਹਦਾ ਨੁਕਸਾਨ ਕਿਉਂ ਕਰਦੇ। ਜੀ ਆਪਾਂ ਜਿਹੜਾ ਕੱਲ੍ਹ ਡਿਸਕਵਰ ਖੋਲ੍ਹਿਆ ਸੀ, ਉਹਦਾ ਟੁੱਟਿਆ ਹੋਇਆ ਸੀ ਨਾ ਪੰਪ, ਪੁਰਾਣਾ ਪੰਪ ਆ ਰਿਹਾ। ਇਹ ਆਪਾਂ ਹੁਣ ਬਜਾਜ ਦਾ ਫਿੱਟ ਕਰਨ ਲੱਗੇ ਹਾਂ, ਜੈਨੂਅਨ। ਫਿਰ ਤੁਹਾਨੂੰ ਦਿਖਾਵਾਂਗੇ ਸਾਊਂਡ ਇਹਦੀ। ਲਓ ਜੀ, ਇਹਦੇ ਆਪਾਂ ਪੰਪ ਪਾ ਤਾ, ਦੇਖੋ ਸਾਊਂਡ। ਵੱਢਣ ਦਾ ਨੁਕਸਾਨ ਦੇਖੋ ਕੀ ਹੋਇਆ, ਪੰਪ ਦੀ ਗਲਾਰੀ ਵੱਢੀ ਗਈ, ਨੁਕਸਾਨ ਦੇਖੋ ਫੂਕ ਦੇਣ ਲੱਗ। ਹੋਰ ਮੋਟਰਾਂ ਦੀ ਜਮਾਂ ਆਵਾਜ਼ ਹੈ, ਤਾਜ਼ਾ ਹੀ ਕੰਮ ਹੋਇਆ ਜੀ। ਪੰਪ ਦੀ ਗਲਾਰੀ ਟੁੱਟੀ ਤੇ ਕੰਮ ਹੋ ਗਿਆ।